चार साल पहला बरनाला दी मोनिका दा व्याह जसविंदर सिंह दे नाल होया सी। निशा उसकी 8 महीने की बच्ची जदों घर दे विच आई तां मापिआं नूं लग्या जिवें कोई खुशहाली आ गई होवे। पर 8 अप्रैल की ओह मनहूस रात जदों जसविंदर सिंह दे वल्लों अपनी ही पत्नी अते धी दे उपर पैट्रोल पा के उहनां नूं साड़ दिता गया। सुत्तियां पईआं पत्नी अते बच्ची दे उपर पैट्रोल पाउण तों बाद जसविंदर हुण तक फरार है। ये सारा मामला जदों पुलिस के ध्यान दे विच लिआंदा गया तां अज परिवारिक मैंबरां नूं रोस प्रदर्शन अते धरना करना पै रिहा है। परिवारिक मैंबरां दा कहना है कि असीं उस समय तक इत्थों उठ के नहीं जावांगे जदों तक साडी धी अते उसदी बेटी नूं इंसाफ नहीं मिल जांदा। इस सारे मामले ते मोनिका दे भरा दे वल्लों दस्या गया कि पति पत्नी दे विच अणबण रहिंदी सी अते शक दे चलदे ही जसविंदर ने मोनिका नूं खत्म कर दिता। 4 साल पहला हुए व्याह दे विच 8 महीने की एक बच्ची जिसनों की बलि दे दित्ती गई। इस मामले दे विच पहला भी FIR हुई सी पर बीते सोमवार नूं पटियाला दे बस स्टैंड ते भी कुड़ी नूं बुरी तरह दे नाल कुटिया गया सी। हुण तक उसका पति जसविंदर फरार है। इस सारे घटिया काम करन तो बाद पुलिस दे वल्लों टीमां बना के छापेमारी की जा रही है। पर इस मामले दे विच परिवारिक मैंबरां दे वल्लों दोष लगाया गया कि ना तां मुंडे दे किसे परिवारिक मैंबर नूं फड़िया गया अते ना ही हुण तक मुंडे नूं पुलिस फड़ पाई है। दस दी कि जदों इह सारा मामला वापरिया सी तां मोनिका अते उसदी धी नूं अलग अलग हस्पतालां दे विच भर्ती करवाया गया सी पर बीते दिन मोनिका ने दम तोड़ दिता। शक दे कारण पति दे वल्लों अपनी 8 महीने दी धी अते अपनी पत्नी ते ही पेट्रोल पा के उहनां नूं अग ला दित्ती सी। इस तों बाद पति फरार हो गया। ये सारा मामला सरहंद के हमाऊपुर खेतर दे विच बीतिया जिथे कि पति दे वल्लों 8 महीने की धी अते 24 साल पत्नी मोनिका दे कथित तौर पर पेट्रोल छिड़क दिता गया सी। दोवां नूं बुरी तरह दे नाल झुलसी हालत दे विच इलाज दे लई सिविल हस्पताल फतेहगढ़ साहिब लिआंदा गया सी जिथे उहनां दी हालत नाजुक देखदिआं मां नूं सरकारी हस्पताल सैक्टर 32 चंडीगढ़ अते धी नूं PGI चंडीगढ़ रैफर कर दिता गया सी। दस दिए कि जसविंदर नाम का यह व्यक्ति जिसनों बंटी भी कहा जाता सी उसके वलों अपनी पत्नी ते शक किया जाता सी जिसके कारण दोवां दे विचाले काफ़ी लड़ाई झगड़ा रहिंदा सी। बीते शुक्रवार की रात पत्नी अते धी अपने कमरे दे विच सुत्तियां पईआं सन। उन्हां नूं इह सुरक्षा महसूस होंदी सी कि असी अपने घर दे विच आ ते साडा पति साडे नाल है। शुक्रवार की रात जदों पत्नी अते धी अपने कमरे दे विच सुत्तियां पईआं सी तां उसनूं इह यकीन सी कि मैं इत्थे सुरक्षित हाँ, पर उसनूं नहीं पता सी कि इह जालम पति उसदे सुत्तियां पईआं ते ही पेट्रोल छिड़क के उसनूं खत्म कर देवेगा। उस तों बाद उसदा पति फरार हो जांदा है। अग दे नाल झुलस गई जगविंदर की पत्नी मोनिका ने रौला पाया तां आंढ गुआंढ दे लोक इकट्ठे हो गए। गुआंढियां दे वल्लों ही अग बुझाई गई अते मामले दी पूरी सूचना पुलिस नूं दित्ती गई। मौके ते पहुंची पुलिस दे वल्लों ही दोवें मावां तियां नूं सिविल हस्पताल दाखिल करवाया गया सी पर उहनां दी हालत नूं नाजुक देखदिआं वड्डे हस्पताल रैफर कर दिता गया। दस्सिया जा रहा है कि अग लगन दे कारण पत्नी मोनिका 75% सड़ चुकी सी ते हुण खबर आ रही है कि उसदी मौत हो चुकी है। इह दर्दनाक हादसा जिस परिवार दे विच वापरिया उस पत्नी मोनिका दे भरा दे वल्लों सामने आके कहा गया कि मेरी भैण दे नाल कुटमार भी कीती जांदी सी, दाज दहेज लई तंग कीता जांदा सी ते हुण उस नूं जिंदा ही साड़ दिता गया। दूसरे पासे मोनिका दी धी जो कि 25% तक झुलस चुकी है, दोवां दी हालत गंभीर बनी हुई सी पर मंदभागी खबर आ रही है कि मोनिका दी मौत हो चुकी है। थाना सरहंद दे इंचार्ज ने दस्या कि पुलिस ने पति दे खिलाफ वख-वख तरहां दे तहत मामला दर्ज कर लिया अते पुलिस उसकी गिरफ्तारी दे लई छापेमारी कर रही है। इस दे चलदे पुलिस दे वल्लों टीमां बनाईआं गईआं ने अते पुलिस दा कहना है कि जल्द ही दोषी गिरफ्तार कीता जावेगा। पर उस तों पहलां परिवारिक मैंबरां दा जो दुख है तुसीं देख सकदे हो कि उहनां नूं धरना प्रदर्शन करना पै रिहा है। इक पासे तां उहनां दी धी चली गई ते इधर उहनां नूं इंसाफ दी वी कोई उम्मीद नहीं दिख रही। इस सारे मामले ते मोनिका दे भरा दा होर की कुछ कहना है आओ सुनदे हां। ਦੀ ਤੋਂ ਕੋਲ ਬੇਟੀ ਹੋ ਗਈ ਤੋ ਠੀਕ ਹੈ ਨਸ਼ਾ ਪੱਤਾ ਕਰਦਾ ਸੀ ਕੁੜੀ ਨੂੰ ਦਾਜ ਦੇ ਪਿੱਛੇ ਬਹੁਤ ਜ਼ਿਆਦਾ ਕੁੱਟਮਾਰ ਕਰਦੇ ਸੀ ਸਾਰਾ ਪਰਿਵਾਰ ਹੀ ਕੋਈ ਕੰਪਲੇਂਟ ਵੀ ਕਰਾਈ ਸੀ ਪਹਿਲਾਂ ਤੁਸੀਂ ਕੰਪਲੇਂਟ ਕਰਾਈ ਸੀ ਸਾਡੇ ਕੋਲ FIR ਵੀ ਪਈ ਠੀਕ ਹੈ ਜੀ ਮਹਿਲਾ ਮੰਡਲ ਜੀ ਕੁੜੀ 3 ਮਹੀਨੇ ਪਹਿਲਾਂ ਇੱਥੇ ਲੈ ਗਏ ਸੀ ਆ ਕੇ ਜੀ ਜਦੋਂ ਲੈ ਗਏ ਉਹ ਕਹਿੰਦੇ ਮਿੰਤਾ ਮੁੰਤਾ ਕਰਕੇ ਕੁੜੀ ਨੂੰ ਮਹਿਲਾ ਮੰਡਲ ਵਾਲਿਆਂ ਨੇ ਬਰਨਾਲਿਆਂ ਨੇ ਸਾਡੇ ਵਾਲੇ ਭੇਜ ਦਿੱਤੀ ਜੀ
ਮੈਂ ਵੀ ਸੁਧਰ ਜੂਗਾ ਬੰਦਾ ਤੁਸੀਂ ਲੈ ਜਾਓ ਪਰ ਨਹੀਂ ਸੁਧਰਾਈ ਸ਼ਨੀਵਾਰ ਨੂੰ ਕੁੜੀ ਸਾਡੇ ਕੋਲ ਬਰਨਾਲੇ ਫਿਰ ਗਈ ਕਹਿੰਦੀ ਮੰਮੀ ਮੈਂ ਨਿਬੇੜਨਾ ਗਾ ਅਸੀਂ ਕਿਹਾ ਵੀ ਚੱਲ ਕੋਈ ਨਹੀਂ ਨਿਬੇੜ ਲਾਂਗੇ ਤੁਸੀਂ ਨਾ ਠੀਕ ਹੈ ਜੀ ਸੋਮਵਾਰ ਨੂੰ ਕੁੜੀ ਨੂੰ ਫੋਨ ਲਾ ਕੇ ਤੰਗ ਕੀਤਾ ਜੀ ਕੁੜੀ ਨੂੰ ਕੁੜੀ ਆ ਗਈ ਕੁੜੀ ਨੂੰ ਪਹਿਲਾਂ ਪਟਿਆਲੇ ਬੱਸ ਸਟੈਂਡ ਤੇ ਚਾਰ ਜਣ ਦਾ ਚਿੱਟਾ ਪੀਤਾ ਵਾ ਸੀ ਉਹਦੇ ਨਾਲ ਜੀ ਉਹਨਾਂ ਨੇ ਕੁੱਟਿਆ ਜੀ ਸਾਨੂੰ ਕੁੜੀ ਨੇ ਫੇਰ ਵੀ ਨਹੀਂ ਦੱਸਿਆ ਜੀ ਠੀਕ ਹੈ ਜੀ ਉਸ ਤੋਂ ਬਾਅਦ ਚੁੜੀ ਕੁੜੀ ਰਾਤ ਨੂੰ ਆ ਗਈ ਕੱਲ 8 ਤਰੀਕ ਨੂੰ ਪੈਟਰੋਲ ਪਾ ਕੇ ਅੱਗ ਲਗਾ ਕੇ ਮਾਂ ਬੇਟੀ ਨੂੰ ਜੀ ਠੀਕ ਹੈ ਕਿਹਨੇ ਲਾਈ ਆ ਉਹ ਮੇਰੇ ਜੀਜਾ ਜੀ ਕੀ ਨਾਮ ਉਹਦਾ ਬੰਟੀ ਸਿੰਘ ਫਰਾਰ ਹੋ ਚੁੱਕਿਆ ਜੀ ਠੀਕ ਹੈ ਜੀ ਹਾਲੇ ਤੱਕ ਜਿਹੜੀ ਵੀ ਕਾਰਵਾਈ ਬਣਦੀ ਸੀ 8 ਤਰੀਕ ਦੀ ਹਾਲੇ ਤੱਕ ਕੋਈ ਵੀ ਤੇ ਘਰ ਦਾ ਮੈਂਬਰ ਕੋਈ ਵੀ ਜੀ ਇੱਕ ਜਣਾ ਨਹੀਂ ਚੱਕਿਆ ਉਹਨੇ ਅੱਗ ਕਿਉਂ ਲਾਈ ਕਾਰਨ ਪਤਾ ਲੱਗਿਆ ਕੋਈ ਕਾਰਨ ਨਹੀਂ ਪਤਾ ਲੱਗਿਆ ਸਾਨੂੰ ਠੀਕ ਹੈ ਜੀ ਇਸ ਤਰ੍ਹਾਂ ਹੁਣ ਆਇਆ ਜੀ ਪੁਲਿਸ ਕੋਲੇ ਕਦੋਂ ਅੱਗ ਲਾਈ ਸੀ ਕਿੱਥੇ ਲੱਗੀ 8 ਤਰੀਕ ਨੂੰ ਅੱਗ ਲਾਈ ਸੀ ਜੀ ਫਿਰ ਕਿੱਥੇ ਲੈ ਗਏ ਤੁਸੀਂ ਉਹਨੂੰ ਉਹ ਕੁੜੀ ਸਾਡੀ ਸਕੂਟੀ ਜੀ ਆਈ ਸੀ ਜੀ ਚੰਡੀਗੜ੍ਹ ਤੋਂ ਕਦੋਂ ਮੌਤ ਹੋਈ ਹੈ ਜੀ ਮੌਤ ਕੱਲ ਸ਼ਾਮ ਕੱਲ ਸਵੇਰ 4 ਵਜੇ ਕਿੰਨੀ ਉਮਰ ਸੀ ਦੀ 20 ਸਾਲ ਦੀ ਜੀ ਤੇ ਬੱਚੇ ਦੀ ਕਿੰਨੀ ਉਮਰ ਸੀ ਉਹਦੀ 8 ਮਹੀਨੇ ਦੀ ਉਮਰ ਆਈ ਮੰਗ ਕਰਦੇ ਹੁਣ ਕੀ ਮੰਗ ਕਰਦੇ ਹੋ ਕੀ ਕੀਤਾ ਤੁਸੀਂ ਪੂਰਾ ਪਰਿਵਾਰ ਚੱਕਿਆ ਜਾਣਾ ਚਾਹੀਦਾ ਜੀ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਡੀਐਸਪੀ ਸਾਹਿਬ ਨੂੰ ਮਿਲਿਆ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਜਿਹੜੀ ਕਾਰਵਾਈ ਬਣਦੀ ਸੀ ਕਰ ਜਿਹੜਾ ਇਹ ਆਪਣੇ ਅੱਗ ਲੱਗਣ ਵਾਲਾ ਮੈਟਰ ਆ ਇਹ ਮੈਟਰ ਕੱਲ ਨੀਅਰ ਅਬਾਊਟ 8 ਤਰੀਕ ਨੂੰ ਸਰਹੰਦ ਥਾਣੇ ਦੇ ਅੰਡਰ ਰੇਲਵੇ ਰੋਡ ਤੇ ਹੋਇਆ ਸੀਗਾ ਜਿਸ ਸੰਬੰਧ ਵਿੱਚ ਸਰਹੰਦ ਥਾਣੇ ਦੇ ਵਿੱਚ ਮੁਕੱਦਮਾ ਨੰਬਰ 47 ਪਹਿਲਾਂ ਹੀ ਦਰਜ ਹੈ ਅਤੇ ਲੇਡੀਜ਼ ਦੇ ਹੁਣ ਡੈਥ ਹੋ ਗਿਆ ਜਿਸ ਦੇ ਵਿੱਚ 302 ਦਾ ਵਾਧਾ ਕੀਤਾ ਗਿਆ ਅਤੇ ਪੋਸਟਮਾਰਟਮ ਕਰਾ ਕੇ ਲਾਸ਼ ਸਿਫਾਰਸਾਂ ਵਾਲੇ ਕੀਤੀ ਗਈ ਹੈ ਅਤੇ ਦੋਸ਼ੀ ਨੂੰ ਲੱਭਣ ਲਈ ਟੀਮਾਂ ਵੱਖ ਵੱਖ ਟੀਮਾਂ ਤਿਆਰ ਕਰਕੇ ਰੇਡੀਓ ਪਾਰਟੀਆਂ ਭੇਜੀਆਂ ਗਈਆਂ ਦੋਸ਼ੀ ਨੂੰ ਜਲਦੀ ਜਲਦੀ ਅਰੈਸਟ ਕਰਕੇ ਅਲੀ ਦਿੱਤੀ ਅਮਰਜ ਲਿਆਂਦੀ ਅੱਛਾ ਡੀ ਸੀ ਦਫ਼ਤਰ ਅੱਗੇ ਧਰਨਾ ਲਾਇਆ ਉਹਨਾਂ ਨੇ ਕੀ ਕਰਨ ਦੇ ਇਹਦੇ ਕਾਰਨ ਸੀ ਉਹ ਕਹਿੰਦੇ ਵੀ ਦੋਸ਼ੀਆਂ ਨੂੰ ਜਲਦੀ ਜਲਦੀ ਫੜੋ ਜਿਸ ਕਰਕੇ ਅਫਸਰਾਂ ਵੱਲੋਂ ਵੀ ਅਸੀਂ ਵੀ ਆਪ ਪ੍ਰੋਮਿਸ ਕੀਤਾ ਉਹਨਾਂ ਨੂੰ ਜਲਦੀ ਜਲਦੀ ਦੋਸ਼ੀ ਫੜ ਕੇ ਅਰੈਸਟ ਕਰਾਂਗੇ ਸੁਖਵਿੰਦਰ ਸਿੰਘ ਔਰ ਬੰਟੀ ਕੋਈ ਵਾਧਾ ਵੀ ਕੀਤਾ ਇਹਦੇ ਵਿੱਚ ਹਾਂ ਪਹਿਲਾਂ 307 ਮੁਕੱਦਮਦਾਰ ਸੀ ਆ ਜਦੋਂ ਲੜਕੀ ਡੈਥ ਹੋਈ 302 ਦਾ ਵਾਧਾ ਜਿਹਦੇ ਕੋਲ ਬੇਟੀ ਹੋ ਗਈ ਉਹ ਠੀਕ ਹੈ ਨਸ਼ਾ ਪੱਤਾ ਕਰਦਾ ਸੀ ਕੁੜੀ ਨੂੰ ਦਾਜ ਦੇ ਪਿੱਛੇ ਬਹੁਤ ਜ਼ਿਆਦਾ ਕੁੱਟਮਾਰ ਕਰਦੇ ਸੀ ਸਾਰਾ ਪਰਿਵਾਰ ਕੋਈ ਕੰਪਲੇਂਟ ਵੀ ਕਰਾਈ ਸੀ ਪਹਿਲਾਂ ਤੁਸੀਂ ਕੰਪਲੇਂਟ ਕਰਾਈ ਸੀ ਸਾਡੇ ਕੋਲ FI ਦਰਜ ਵੀ ਪਈ ਜੀ ਠੀਕ ਹੈ ਜੀ ਮਹਿਲਾ ਮੰਡਲ 'ਚ ਅਸੀਂ ਕੁੜੀ 3 ਮਹੀਨੇ ਪਹਿਲਾਂ ਇੱਥੇ ਲੈ ਗਏ ਸੀ ਆ ਕੇ ਜੀ ਜਦੋਂ ਲੈ ਗਏ ਉਹ ਕਹਿੰਦੇ ਮਿੰਨਤਾਂ ਮੁੰਨਤਾਂ ਕਰਕੇ ਕੁੜੀ ਨੂੰ ਮਹਿਲਾ ਮੰਡਲ ਵਾਲਿਆਂ ਨੇ ਸਾਡੇ ਵਾਲੇ ਭੇਜ ਦਿੱਤੀ ਜੀ ਕਹਿੰਦੇ ਵੀ ਸੁਧਰ ਜੂਗਾ ਬੰਦਾ ਤੁਸੀਂ ਲੈ ਜਾਓ ਪਰ ਨਹੀਂ ਸੁਧਰਾਈ ਸ਼ਨੀਵਾਰ ਨੂੰ ਕੁੜੀ ਸਾਡੇ ਕੋਲ ਬਰਨਾਲੇ ਫਿਰ ਗਈ ਕਹਿੰਦੀ ਮੰਮੀ ਮੈਂ ਨਿਬੇੜਨਾ ਗਾ ਅਸੀਂ ਕਿਹਾ ਵੀ ਚੱਲ ਕੋਈ ਨਹੀਂ ਨਿਬੇੜ ਲਾਂਗੇ ਤੁਸੀਂ ਨਾ ਠੀਕ ਹੈ ਸੋਮਵਾਰ ਨੂੰ ਕੁੜੀ ਨੂੰ ਫੋਨ ਲਾ ਕੇ ਤੰਗ ਕੀਤਾ ਜੀ ਕੁੜੀ ਨੂੰ ਕੁੜੀ ਆ ਗਈ ਕੁੜੀ ਨੂੰ ਪਹਿਲਾਂ ਪਟਿਆਲੇ ਬੱਸ ਸਟੈਂਡ ਤੇ ਚਾਰ ਜਣ ਦਾ ਚਿੱਟਾ ਪੀਤਾ ਵਾ ਸੀ ਉਹਦੇ ਨਾਲ ਉਹਨਾਂ ਨੇ ਕੁੱਟਿਆ ਜੀ ਸਾਨੂੰ ਕੁੜੀ ਨੇ ਫੇਰ ਵੀ ਨਹੀਂ ਦੱਸਿਆ ਜੀ ਠੀਕ ਹੈ ਜੀ ਉਸ ਤੋਂ ਬਾਅਦ ਚੁੜੀ ਕੁੜੀ ਰਾਤ ਨੂੰ ਆ ਗਈ ਕੱਲ 8 ਤਰੀਕ ਨੂੰ ਪੈਟਰੋਲ ਪਾ ਕੇ ਅੱਗ ਲਗਾ ਕੇ ਮਾਂ ਬੇਟੀ ਨੂੰ ਜੀ ਠੀਕ ਹੈ ਕਿਹਨੇ ਲਾਈ ਆ ਉਹ ਮੇਰੇ ਜੀਜਾ ਜੀ ਕੀ ਨਾਮ ਉਹਦਾ ਬੰਟੀ ਸਿੰਘ ਫਰਾਰ ਹੋ ਚੁੱਕਿਆ ਜੀ ਠੀਕ ਹੈ ਜੀ ਹਾਲੇ ਤੱਕ ਜਿਹੜੀ ਵੀ ਕਾਰਵਾਈ ਬਣਦੀ ਸੀ 8 ਤਰੀਕ ਦੀ ਹਾਲੇ ਤੱਕ ਕੋਈ ਵੀ ਤੇ ਘਰ ਦਾ ਮੈਂਬਰ ਕੋਈ ਵੀ ਜੀ ਇੱਕ ਜਣਾ ਨਹੀਂ ਚੱਕਿਆ ਉਹਨੇ ਅੱਗ ਕਿਉਂ ਲਾਈ ਕਾਰਨ ਪਤਾ ਲੱਗਿਆ ਕੋਈ ਕਾਰਨ ਨਹੀਂ ਪਤਾ ਲੱਗਿਆ ਸਾਨੂੰ ਠੀਕ ਹੈ ਜੀ ਇਸ ਤਰ੍ਹਾਂ ਹੁਣ ਆਇਆ ਜੀ ਪੁਲਿਸ ਕੋਲੇ ਕਦੋਂ ਅੱਗ ਲਾਈ ਸੀ ਕਿੱਥੇ ਲੈ ਗਏ 8 ਤਰੀਕ ਨੂੰ ਅੱਗ ਲਾਈ ਸੀ ਫਿਰ ਕਿੱਥੇ ਲੈ ਗਏ ਤੁਸੀਂ ਉਹਨੂੰ ਉਹ ਕੁੜੀ ਸਾਡੀ ਸਕੂਟੀ ਜੀ ਆਈ ਸੀ ਚੰਡੀਗੜ੍ਹ ਤੋਂ ਕਦੋਂ ਮੌਤ ਹੋਈ ਉਹਦੀ ਮੌਤ ਕੱਲ ਸ਼ਾਮ ਕੱਲ ਸਵੇਰ 4 ਵਜੇ ਕਿੰਨੀ ਉਮਰ ਸੀ ਦੀ 20 ਸਾਲ ਦੀ ਜੀ ਤੇ ਬੱਚੇ ਦੀ ਕਿੰਨੀ ਉਮਰ ਸੀ ਉਹਦੀ 8 ਮਹੀਨੇ ਦੀ ਉਮਰ ਆਈ ਮੰਗ ਕਰਦੇ ਹੁਣ ਕੀ ਮੰਗ ਕਰਦੇ ਹੋ ਕੀ ਕੀਤਾ ਤੁਸੀਂ ਜੀ ਪ੍ਰਦਰਸ਼ਨ ਤੋਂ ਜਿਹੜਾ ਪੂਰਾ ਪਰਿਵਾਰ ਚੱਕਿਆ ਜਾਣਾ ਚਾਹੀਦਾ ਜੀ ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲੇ ਡੀਐਸਪੀ ਸਾਹਿਬ ਨੂੰ ਮਿਲਿਆ ਉਹ ਕਹਿੰਦੇ ਕੋਈ ਗੱਲ ਨਹੀਂ ਵੀ ਜਿਹੜੀ ਕਾਰਵਾਈ ਬਣਦੀ ਸੀ